एयरपोर्ट ते मैनू जी 1% भी नहीं सीगा भी जब मैं घरे जाऊंगा तो भी आ कुछ होना। मैनू ये सी महा चल माड़ा मोटा चाहता होना पिंड दे नूं भी इदां करके भी माड़े मोटे आंढी गुआंढी आउणगे हैना एक दो रिश्तेदार होणगे। रिश्ता फोन ते कुछ नहीं दस्सिया लैण कौन आया सी एयरपोर्ट ते? कोई नहीं लैणा जी कोई नहीं लैणा जी ओह यार दोस्त सीगे दो तीन जी हैना ज्योति भरा दे कजन सीगे ते फैमिली चो कोई नहीं आई ना मैं कदम सद्या अजे तक ना मैं कदम छड़न तक आए ना मैं लेना एक बार पता सीगा भी होना कि सरप्राइज सीगा ना ना पता सीगा जी अच्छा पता सीगा एयरपोर्ट उतरिया सीधे आने सार शो सी मेरा चंडीगढ़ पहला शो लाया जी पहला शो लाया उतरन सार ही 3 तरीक सवेरे उतरिया शाम शो लाया 4 तरीक घरे जाने की तैयारी होना सवेर से वेट करी जाते घर असि पहुंचे 6 बजे 1 बजे का टाइम लैके रौला ना पै जाना भी भजन अठ ना हो जाए कि कोई एवं माड़ी मोटी गल दा महा जी भी आप घरे बुला लेने सारे भी आप घरे बह जाने कहने नहीं भी मैं सारे भी मेन सारे कदम पुछे तू ना इत रुकने रुकने है भी तेरे ताई जी मेरे ताई ते मेरे पापा सेम यानी कि नाल नाल ही है ना मेरे पापा फायर ब्रिगेड च ने मार्केट कमेटी च ने भी नाल नाल ही ने ऑफिस इन्हां दोनों लिया ते भी सारे भी दोस्त दोस्त सीगे अंकल होनी सीगे ते असीं जो गए जी उत्थे उही काम हो गया जी सारा कट हो गया जी किधरे पकौड़े पकौड़े रल गए बेचारे चाह चूह पैर पूरा दी डुली गई पीतियां पुतियां किसी ने गंजे नहीं है मैं घबराई च गया महा भी हो की रहा है भी मैं 10 मिनट घरदिया घुरदे में गल करनी भी गलत हो जाता काम है ना भी काठ ही बड़ा लोग भी प्यार ही इना करते हूं है ना वो चीज मैनू समझ आई ना बेचारे उन्होंने समझ आई कि एक्सप्रेस कर देना पकौड़े ना पकौड़े समझ आई कि मुंह च बहने के थले डिगने कि कर देना अस जाते मां भाई हूं डेडी मैं पिंड चलते हैं डेडी कहने भी चलो अगे अगे पिछे पिछे सारे जिन्हें ऑफिस कारा का काफिला कट्ठा हो गया ना असि कोई यह प्लान करके गए पिंड च रौला पौनी जाना भी इन गड्डिया राह च लगी गई जिन्हों जिन्हों पता लगी गया जुड़ी गए जुड़ी गए उत्थे भी तो व्हाट्सएप अपनी चलती है लाइव सी सारे पिंड गए जी बस फिर पिंड देख रहे एक मम्मी ने मिलना एक इना कट्ठ हो गया मेनू जी चाई बड़ा सी पिंड जाने का पिंड था क्योंकि मैं पिंड का मेरा प्यार ही बड़ा पिंड का हौली हौली जो पिंड वाले अड्डे गए पिंड वाले अड्डे कट सारे देखने बारे अड्डे से क्योंकि सारा सड़क जीटी रोड सी ब्लॉक उत्थे किसी ना किसी का माड़ा मोटा हो जाना सी हना ते पिंड दे जवाब सारे मोटरसाइकिल साइकिल सूकलां दे हना नाल नाल लगे हुए महा भी ए तो कम वड्डा है ना पिंड देखे पिंड वाले अड्डे पहले ही पोस्टर वड्डा सारा लगे हुआ महा भी सीरियस वाला कम है ना भी सची भी अज कट वट होना पूरा है ना मेनू नहीं पता भी इना जी गलबात होनी है कुछ भी मेनू चा भी बड़ा है ना जी मैं देखा सारा पिंड कट्ठा हुआ जी पिंडो घरों बहर तो वीडियो देखी है जी मोमेंट लिव कर रही कलाकार घट लगे मैं लीडर ज्यादा लगे भी यार कमाल है ना भी इथो ही आप झूला चक ही गई किसी दिन रोज रोज ही स्कूल जाना है ना जिस दिन मैं बाहर भी निकलिया पिंडों भी अड़ी उम्मीद ही नहीं सी भी कदे कुछ एहो जा कुछ भी होगा बस जी पिंड वाले मैं उतरा इकट्ठे इकट्ठ कोठे से है ना तो यकीन नहीं करना जी जिन्निया असि मैं कहना भी हरेक चौथे घर से फ्लैक्स लगी हुई सी भी मैं ठीक है भी प्यार करते होंगे लोग भी प्यार भी मानते है ना पर भी सा इना भी कदे सोचा नहीं सी भी ए भी हरेक बंद ने जी हरेक भी जमें चार घर ने जी चार घर हरेक जेडे जेडे मुंडे ने जो बच्चे ने उन्होंने अपनी फोटो लवाईया हुई भी चार घर की एक फ्लैक्स सांझी भी मतलब भी हरेक पिंड के बच्चे बच्चे का योगदान सी जिस दिन मैं गया हाँ जी हाँ उत्थे हरेक हजे भी फ्लैक्सा टंगी पे पिंड है मैं जो गया बस उतरिया जी एक तो खाधा पीता नहीं सी सवेर का है मैं जो गया मैं माता देखे मम्मी उत्थे खड़े रोई जाते हैं बेचारा जे खड़े है हाँ जी हाँ मैं कोशिश कर रहा भी मैं कोले जावा है पर कठ बिच सारे चाहन आली इन्ने जी हम रड़ा किसी भरा मेन मिल लैन दो घर दिन इधर उधर हो जाओ
ਵੀ ਮੈਂ ਹੌਲੀ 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 ਵਿਚਾਰਿਆਂ ਨੇ ਕੋਈ ਕਹੇ ਵੀ ਮੇਰਾ ਭਾਈ ਮੇਰਾ ਮੇਰਾ ਫਲਾਨਾ ਮੇਰਾ ਪੋਤਾ ਭਾਈ ਹਨਾ ਵੀ ਫੋਟੋ ਖਿਚਾਉਣੀ ਮੇਰਾ ਦੋਹਤਾ ਆਇਆ ਹਨਾ ਨਾ ਤਾਂ ਹੁਣ ਉਹਨਾਂ ਨੂੰ ਵੀ ਸਮਝ ਆ ਹੁਣ ਮੇਰੀ ਉੱਧਰ ਦੀ ਇੰਟਰੈਕਸ਼ਨ ਹੋਈ ਪਈ ਆ ਵੀ ਮੈਂ ਹਨਾ ਵੀ ਮਿਲਦਾ ਮੈਂ ਸਿੱਧਾ ਮੰਮੀ ਨਾਲ ਅੱਖ ਮਿਲ ਗਈ ਤੁਸੀਂ ਯਕੀਨ ਨਹੀਂ ਕਰਨਾ ਜੀ ਮਾਤਾ ਨੂੰ ਮੈਂ ਉਦੋਂ ਮਿਲਿਆ ਮੇਰਾ ਤਾਂ ਜੀ ਉੱਥੇ ਚੱਕਰੀ ਖਾ ਗਿਆ ਜੀ ਹਨਾ ਮੈਂ ਤਾਂ ਬੋਬੀ ਦੇ ਜਾਣੀ ਕਿ ਮੰਮੀ ਦੇ ਭਾਰਤੀ ਸੀਗਾ ਸਾਰਾ ਹਨਾ ਵੀ ਮੰਮੀ ਰੋਣ ਲੱਗ ਗਿਆ ਨਾ ਮੈਨੂੰ ਸਮਝ ਹੀ ਨਹੀਂ ਆ ਰਿਹਾ ਵੀ ਚੱਲ ਕੀ ਰਿਹਾ ਹਨਾ ਇਕੱਠ ਇੰਨਾ ਆਸੇ ਪਾਸੇ ਹੈਗਾ ਯਕੀਨ ਨਹੀਂ ਕਰਨਾ ਤੁਸੀਂ ਮੈਂ ਉਦੋਂ ਮੰਮਾ ਨੂੰ ਮਿਲਿਆ ਇੱਕ ਵਾਰ ਤੇ ਉਹ ਤੋਂ ਬਾਅਦ ਮੈਂ ਰਾਤ ਨੂੰ 11:30 ਵਜੇ ਮਿਲਿਆ ਮਾਂ ਨੂੰ ਸੱਤ ਅੱਠ ਤੋਂ ਬਾਅਦ ਲੈ ਕੇ ਪਿੰਡ ਦੇ ਨਿਰਾਸ਼ ਨੀ ਕੀਤਾ ਰੋਟੀ ਪਾਣੀ ਛਕੋ ਵੀ ਕੱਲ ਨੂੰ ਮੈਂ ਆਪ ਹੀ ਭੇਜ ਦੂ ਹਨਾ ਵੀ ਤੁਹਾਨੂੰ ਸਾਰਿਆਂ ਨੂੰ ਮਿਲ ਉਹ ਕਿਸੇ ਨੇ ਚੈਨਲਾਂ ਨੇ ਚੱਕ ਕੇ ਵੀ ਤੁਹਾਨੂੰ ਪਤਾ ਯੂਟਿਊਬ ਵਾਲਿਆਂ ਨੂੰ ਚਾਹੀਦਾ ਹੁੰਦਾ ਮਸਾਲਾ ਸਿੱਧੂ ਦੀ ਮਾਤਾ ਨੇ ਲੋਕ ਘਰੋਂ ਕੱਢੇ ਬੁਲਾਉਂਦਾ ਮੈਂ ਯਾਰ ਸਾਡੇ ਪਿੰਡ ਦਾ ਸਾਨੂੰ ਪਤਾ ਭਾਈਚਾਰਾ ਕਿਵੇਂ ਚੱਲਦਾ ਇੱਥੇ ਹਨਾ ਵੀ ਤੁਸੀਂ ਇੱਥੇ ਯੂਟਿਊਬ ਤੇ ਬੈਠੇ ਖਬਰਾਂ ਬਣਾਈ ਜਾਂਦੇ ਹੋ ਤੇ ਉਹੀ ਗੱਲ ਜੀ ਫਿਰ ਮੰਮੀ ਨੇ ਤੁਹਾਨੂੰ ਕੀ ਕਿਹਾ ਫਿਰ ਕਿ ਕੋਈ ਗੱਲ ਉਸ ਰਾਤ ਦੀ ਯਾਦ ਵੀ ਪੁੱਤ ਬਣਿਆ ਜਾਂ ਨਹੀਂ ਨਹੀਂ ਕੋਈ ਪ੍ਰਾਊਡ ਫੀਲ ਆ ਜਾਂ ਕਿ ਪ੍ਰਾਊਡ ਫੀਲ ਤਾਂ ਹੀ ਬਸ ਉਹੀ ਬਸ ਘਰ ਦੇ ਜਦੋਂ ਰੋ ਰੋ ਪੈਂਦੇ ਉਹਨਾਂ ਨੂੰ ਗੱਲਾਂ ਤਾਂ ਵਾਲੀਆਂ ਆਉਂਦੀਆਂ ਉਹਨਾਂ ਬਸ ਐਂਡ ਤੇ ਰੋਣਾ ਹੀ ਹੁੰਦਾ ਆਪਣੇ ਆਪਣੇ ਵਾਲੇ ਆ ਵੀ ਗੱਲ ਆਪਣੇ ਵਾਲੇ ਸਹੀ ਗੱਲ ਕੀ ਆਪਣੇ ਵਾਲਾ ਕੋਈ ਕਹਿੰਦੇ ਨਹੀਂ ਪੁੱਤ ਸ਼ਾਬਾਸ਼ ਹੈ ਨਾ ਵੀ ਜਾਂ ਤਾਂ ਉਹ ਤਾਂ ਆਪਣੇ ਕਹਿੰਦਾ ਪ੍ਰੋਫੈਸਰ ਪ੍ਰੋਫੈਸਰ ਗੱਲਾਂ ਕਰਦੇ ਹੁੰਦੇ ਜੀ ਬਹੁਤ ਪ੍ਰਾਊਡ ਸਾਨੂੰ ਉਹ ਤਾਂ ਜਾਂ ਤਾਂ ਗੁੱਸਾ ਉਹ ਤਾਂ ਵੀ ਰੋਂਦੇ ਹੁੰਦੇ ਜੇ ਮਾਣ ਹੁੰਦਾ ਤਾਂ ਵੀ ਰੋਂਦੇ ਹੁੰਦੇ ਹਨਾ ਗੁੱਸਾ ਹੋਵੇ ਤਾਂ ਵੀ ਹਾਂ ਉਦੋਂ ਬਸ ਉਦੋਂ ਜਦੋਂ ਮੈਂ ਹੰਝੂ ਜਾਂ ਦੇਖ ਲਏ ਮੈਂ ਲੱਗ ਗਿਆ ਪਤਾ ਵੀ ਓਕੇ ਠੀਕ ਹੈ ਹਨਾ ਬਸ ਠੀਕ ਹੈ ਅੱਜ ਬੰਦਾ ਬਣ ਗਿਆ ਜੀ ਹਾਂ ਰੀਅਲ ਸ਼ਬਦਾਂ ਦੇ ਵਿੱਚ ਉਦਣ ਵਧੀਆ ਦਿਨ ਸੀਗਾ ਹਨਾ ਉਹ ਤੋਂ ਬਾਅਦ ਜੀ ਫਿਰ ਤੜਕੇ ਘਰਦੇ ਨਾਲ ਮੈਨੂੰ ਤਾਂ ਟੈਂਟ ਟੁੰਟ ਲੱਗਿਆ ਹੋਇਆ ਮੈਨੂੰ ਤਾਂ ਐ ਲੱਗੀ ਵਿਆਹ ਵੀ ਉਹਨਾਂ ਕਰਦਾ ਸਾਰਾ ਪਿੰਡ ਇਕੱਠਾ ਹੋਇਆ ਹੋਇਆ ਮੈਂ ਕਿਹਾ ਵੀ ਅੱਜ ਗਲਤ ਹੈ ਨਾ ਵੀ ਟੈਂਟ ਟੁੰਟ ਜੇ ਲੱਗੇ ਹੋਏ ਮੈਂ ਇੰਨਾ ਕੁ ਤਾਂ ਮਾੜੇ ਬੰਦੇ ਸਗਨ ਤੇ ਬਣਾਉਂਦਾ ਇਕੱਠ ਨੇ ਤੇ ਅਸੀਂ ਵਧੀਆ ਉਦਣ ਇੰਜੋਏ ਰਾਤ ਨੂੰ ਇਸ ਤੇ ਵੀ ਮੈਂ 2:30 ਵਜੇ ਸੁੱਤਾ ਤੜਕੇ ਫਿਰ ਉੱਠ ਕੇ ਸਾਰੇ ਹਾਂ ਤੜਕੇ ਫਿਰ ਉੱਠ ਕੇ ਸਾਰੇ ਪਿੰਡ ਚ ਗੇੜਾ ਦਿੱਤਾ ਜਿੰਨਾ ਜਿੰਨਾ ਨਹੀਂ ਮਿਲ ਕੇ ਆਇਆ ਗਿਆ ਫਿਰ ਉਹਨਾਂ ਨੇ ਘਰੇ ਜਾ ਕੇ ਮਿਲ ਕੇ ਆਈ ਹੁਣ ਵੀ ਜਦੋਂ ਪਿੰਡ ਜਾਂਦੇ ਹਾਂ ਹੁਣ ਰਾਤ ਨੂੰ ਜਾਂਦੇ ਉਹਨਾਂ 2:30-3 ਵਜੇ ਤੜਕੇ ਨੂੰ 1 ਵਜੇ ਨੂੰ ਖਬਰਾਂ ਪਹੁੰਚ ਜਾਂਦੇ ਉਹਨਾਂ ਤੜਕੇ ਨੂੰ ਫਿਰ ਬੰਦੇ ਖੜੇ ਹੁੰਦੇ 40-50 ਦਰਵਾਜੇ ਚ ਵੀ ਬਈ ਆ ਤੇ ਜਵਾਬ ਦਿੰਦੇ ਨੀ ਹੈਗੇ ਘਰ ਦੇ ਜਵਾਬ ਦੇਣਾ ਹੀ ਚਾਹੀਦਾ ਕਈ ਵਾਰੀ ਮੈਨੂੰ ਵੀ ਮੈਂ ਵੀ ਕਈ ਵਾਰੀ ਇਹੋ ਜਿਹਾ ਹੋ ਜਾਂਦਾ ਵੀ ਮੰਮੀ ਯਾਰ ਮੈਨੂੰ ਰੋਟੀ ਤਾਂ ਖਾਣਾ ਕਹਿੰਦੇ ਵੀ ਅੱਜ ਮਸਾਂ ਟਾਈਮ ਆਇਆ ਹਨਾ ਵੀ ਕੋਈ ਭਾਗ ਵਾਲਾ ਘਰ ਹੁੰਦਾ ਵੀ ਜਿਹ ਚ ਇੰਨੀਆਂ ਪੈੜਾਂ ਪੈਂਦੀਆਂ ਨੇ ਵੀ ਨਹੀਂ ਤੁਹਾਨੂੰ ਪਤਾ ਹੀ ਹੈ ਨਾ ਵੀ ਕੌਣ ਕਿਹਦੇ ਜਾ ਕੇ ਰਾਜੀ ਅੱਜ ਕੱਲ ਘਰ ਦੇ ਵੀ ਐਪਰੀਸ਼ੀਏਟ ਕਈ ਵਾਰੀ ਬੰਦਾ ਕਿਉਂਕਿ ਹੁਣ ਜੀ ਤੁਸੀਂ ਹੁਣ ਦੇਖੋ ਹਰੇਕ ਥਾਈ ਜਾਓ ਤੁਸੀਂ ਹਨਾ ਵੀ ਕਿਤੇ ਨਾ ਕਿਤੇ ਬੰਦਾ ਮੈਨੂੰ 10 ਮਿੰਟ ਬਹਿ ਜਾਣ ਦੋ ਹਨਾ ਪਰ ਫਿਰ ਵੀ ਘਰਦੇ ਕਹਿੰਦੇ ਵੀ ਨਹੀਂ ਹੁਣ ਮੈਂ ਫੜ ਲਿਆ ਵੀ ਹਾਂ ਨਹੀਂ ਨਹੀਂ ਚੱਲਦੇ ਹੀ ਆ ਬਾਈ ਇਹਨਾਂ ਤਾਂ ਆਪਾਂ ਨੂੰ ਪਤਾ ਜਿੰਨੇ ਕੁ ਮਿਲਦੇ ਆ ਜਿੰਨੇ ਵੀ ਮਿਲਦੇ ਆਪਾਂ ਕਦੇ ਮੱਥੇ ਤੇ ਉੜੀ ਨੀ ਪਾਈ ਪਰ ਫਿਰ ਵੀ ਕਦੇ ਨਾ ਕਦੇ ਇਨਸਾਨ ਦਾ ਇਨਸਾਨ ਹੀ ਹੁੰਦਾ ਹਨਾ ਜੀ ਕਦੇ ਨਾ ਕਦੇ ਹੱਥ ਹਰੇਕ ਦੀ ਕੁੱਤੇ ਫੇਲ ਹੋ ਜਾਂਦੇ ਵੀ ਯਾਰ ਬਸ ਹੋਣਾ ਨਾ ਬਾਈ ਪਰ ਫਿਰ ਵੀ ਘਰਦੇ ਇਹ ਨੀ ਹੈਗਾ ਵੀ ਜਾਂ ਕੋਈ ਸਟਾਰ ਫਿਲਮ ਵੀ ਨਹੀਂ ਤੂੰ ਅੰਦਰ ਬਹਿ ਜਾਣਾ ਕਹਿੰਦੇ ਵੀ ਜੇ 10 ਮਿੰਟ ਆਇਆ 2 ਮਿੰਟ ਨਾਲ ਕੋਈ ਫਰਕ ਨਹੀਂ ਕੁਛ ਘਰਦਾ ਨੀ ਹੈਗਾ ਜਿਹੜੇ ਵਰਡ ਲਿਖੇ ਨੇ ਉਹ ਬਸ ਸਪੈਸੀਫਿਕ ਕਰੈਕਟਰ ਹੀ ਲਿਖਦਾ ਹੁੰਦਾ ਨਾ ਜੀ ਮੇਰੀ ਮਾਂ ਮੇਰਾ ਰੱਬ ਜਿਹਦੀ ਕੁੱਖੋਂ ਹੋਇਆ ਪੈਦਾ ਤੇ ਮੇਰੀ ਮਾਂ ਲਈ ਮੇਰੀ ਸ਼ੁਰੂ ਤੋਂ ਹੀ ਹਨਾ ਵੀ ਪਹਿਲੀ ਫੀਸ ਮੇਰੀ ਮਾਂ ਨੇ ਮੈਨੂੰ ਦਿੱਤੀ ਸੀਗੀ ਆਪਦੀ ਗੋਜੀ ਵਿਚਾਰੇ ਜਿਹੜੇ ਜੁੜੇ ਜੁੜ ਦੋੜੇ ਕਿਹੜੇ ਨੌਕਰੀ ਲੱਗੀ ਹੈ ਨਾ 5,000 ਰੁਪਈਆ ਜੀ ਜਿੱਦਣ ਮੈਂ ਪਹਿਲੀ ਵਾਰੀ ਮਿਊਜ਼ਿਕ ਕਲਾਸ ਲਾਉਣ ਗਿਆ ਸੀਗਾ ਪਹਿਲੇ 5,000 ਰੁਪਏ ਮੇਰੀ ਮਾਂ ਦਿੱਤੇ ਸੀ ਤੇ ਦੂਜੇ ਹਾਂਜੀ ਤੇ ਦੂਜੇ 5,000 ਰੁਪਏ ਮੈਂ ਤੁਹਾਨੂੰ ਦੱਸਿਆ ਮੈਂ ਗੀਤ ਵਿੱਚ ਸੀ ਪਹਿਲੀ ਕਮਾਈ ਸੀ ਮੇਰੀ ਪਹਿਲੀ ਹਨਾ ਤੇ ਮਾਤਾ ਨੇ ਵੀ ਬਹੁਤ ਕੁਛ ਸਿੱਖਣ ਨੂੰ ਮਿਲਦਾ ਹਨਾ ਤੇ ਉਹੀ ਜਦੋਂ ਵੀ ਮੇਰੀ ਮਾਂ ਮੇਰਾ ਰੱਬ ਜਿਹਦੀ ਕੁੱਖੋਂ ਹੋਇਆ ਪੈਦਾ ਉਹਨੇ ਜ਼ਿੰਦਗੀ ਜਿਉਣ ਦਾ ਸਿਖਾਇਆ ਕੋ ਕਹਿਦਾ ਜਿੱਥੇ ਤੇਰੀ ਪੁੱਤਰਾ ਜ਼ਮੀਰ ਮੁੱਕ ਗਈ ਮਰ ਜਾ ਵੀ ਉੱਥੇ ਕੋਈ ਜਿਉਣ ਦਾ ਨਹੀਂ ਫਾਇਦਾ ਤਾਂ ਹੀ ਦੱਲੇ ਸੌਦੇਬਾਜ਼ਾਂ ਨੂੰ ਕਲਾਮ ਨਹੀਂ ਹੋ ਮੇਰੀ ਕਿਸੇ ਐਰੇ ਗਹਿਰੇ ਬੰਦੇ ਨੂੰ ਸਲਾਮ ਨਹੀਂ ਹੋ ਮੇਰੀ ਜਿੰਨਾ ਚਿਰ ਲਿਖੂਗੀ ਇਹ ਸੱਚ ਲਿਖੂਗੀ ਹੋਰਾਂ ਵਾਂਗੂ ਕਰਮ ਕਲਾਮ ਨਹੀਂ ਹੋ ਕਿਆ ਬਾਤ ਹੈ